तोड़ के बाहर गया, आवाज़ आई मैं रोटी छड़ के बाहर गया तो अगे देखा मैं एक्सीडेंट हो गया था। कार वाले ने आके पानी दी टंकी खड़ी सी, टंकी दे पिछे मारी, मैं आके उन्हें बाहर कढ़िया, सट सुट लग गई थी, सिर सुर फट गया था सीधा, उन्हें बाहर कढ़ के साइड किया बिठाया, मैं डैडी ने बुलाया सी उन्होंने तो लास्ट थले मैं सा सारे तो जो उपर पुलिस वाला सी उन्हें सट्टा सुट्टा लगी सर, सट्टा मेरी दो जगह लत फ्रैक्चर है तो पैर की तली सारी कट हो गई है। कोई किसी कोई वादा घाटा कोई चीज़ भी होगी साढ़े मुंडे सारे दौड़ के पुज जाएंगे, मदद से पूछना सानू, मतलब असी घर जो शाम को जाते हैं सानू मैक्सीमम यही गल कही जाती है तुम परिवार को टाइम नहीं देंगे। हुण कई बार ऐसा होंगे ये नहीं होगा कि दूजा हर धर्म का दूजा बंदा गलत होता, उदे विच कुछ अंसरी ताकत होंदियां ने पोलीटिकली होंदियां ने जिहड़ियां मतलब आपस में लड़ाउणा चाहुंदियां ने, जिवें हिंदू वीर नूं मुसलमान वीरां नाल या हिंदू मुसलमान वीरां नूं सिखां नाल, है ना। मैं आप जी दे एक बाणी चैनल राही भी मैं सारिआं नूं कहिंदा आपां सारिआं नूं इक इक मौका देंगे, जे कोई नशा छुड़वाना चाहुंदा सानू कहण दे विच कोई कोताही नहीं, जे उह पैसा उहनां कोलों नहीं लगदा सी गुरद्वारा साहब दी तरफों उहनां दी हैल्प करांगे, लेकिन ये छड़ना पेगा। वाहिगुरू जी का खालसा वाहिगुरू जी की फतेह। एक बाणी चैनल वेखन वाले सारे दर्शकों का मैं रमनदीप कौर निघा स्वागत करती हाँ। तो दर्शकों जम्मू विच 9 तरीक वाले दिन एक वीडियो वायरल हुई सी, बहुत सारे सोशल मीडिया पेजेस के उत्ते वह वीडियो चली, एक बहुत ही जड़ा खतरनाक या दुखदायक घटना उन्हों कह सकते हैं जिन्हों देख के दिल कंबिया। एक एहोजिहा सड़क हादसा जिदे विच किसी की जान नू बचाउण गए अपनी जान गवा बैठे, कईयां नू ना सहारण वालियां सट्ठां भी वज्जियां कि जिन्हां नू वेख के इउं लगदा सी कि शायद किसी की जिहड़ी मुसीबत है किसी ने आपदे सिर लै ली होवे। एहो जिहा उत्थे माहौल सीगा, एहो जिहा उत्थे मंजर गुजरिया। तुसी वेख्या होना उस वीडियो दे विच एक ट्रक वाला पिछों इन्नी स्पीड दे विच आउंदा है और पता नहीं किन्ने जणियां नूं आपदी चपेट दे विच लै जांदा है, तो सारे ही उस वीडियो नूं वेख के हैरान सन। और तुहानूं दसदियां कि उस वीडियो दे विच जिन्हां जिन्हां नूं बहुत गहरियां सट्टां वज्जियां ने या जिन्हां ने अपनी जान गवाई है उन्हां दा बिल्कुल भी कोई कसूर नहीं सी, वो अपने घरां ते इउं ही बाहर निकले हुए सन। क्यों बाहर निकले सी वो आपां अगे गल करदे आं। तुसीं वेख सकदे हो मेरे नाल सरदार सुरिंदर सिंह जी बंटी जिहड़े इस दर्दनाक हादसे दा शिकार होए ने, उस सड़क हादसे दे विच इन्हां नूं मतलब मैं दस नहीं सकती, मैं इन्हां दे नाल बैठी हाँ पर मैनूं पता इन्हां नूं अगर तुसी देखोगे इन्हां दे कोल आके तो इन्हां नूं इन्नियां सट्टां लगियां ने शायद इउं सोचीदा कि एक इंसान इन्नियां सारियां सट्टां किवें बर्दाश्त कर रहा। तवीर जी हुणां कोलों जाणांगे कि इउं ही तुहानूं खड़े खड़िआं नूं एक कहिंदे ने घर विच बैठिआं नूं चंद सकिंटां दे विच इहो जिही मुसीबत आ जाणा। तवीर जी एक वारी मैं अगाह गल तोरांगी, तुसी एक वारी उस हादसे दे बारे विच दस्सिओ। बस जी मैं घर आया सर, घर आके रोटी खाना शुरू होया तो उस तो बाद आवाज़ आई बहुत जोर दे, मैं दौड़ के बाहर गया, आवाज़ आई मैं रोटी छड़ के बाहर गया तो अगे देखा मैं एक्सीडेंट हो गया था। कार वाले ने आके पानी दी टंकी खड़ी सी, टंकी दे पिछे मारी, मैं आके उन्हें बाहर कढ़िया, सट सुट लग गई थी, सिर सुर फट गया था सीधा, उन्हें बाहर कढ़ के साइड किया बिठाया। मैं कहा मैं बेटा गाड़ी साइड में कर लो, गाड़ियाँ और भी आ रही पीछे से, कोई ठोक देगा गाड़ी, इतनी देर फ्लाइंग स्क्वाड की गड्डी भी आ गई। उन्होंने भी आके कहा भाई गड्डी साइड कर लो, कहिंदा नहीं मैंने पापा को फ़ोन किया, मेरे पापा आ रहे हैं बिछना से। वो पापा के चक्कर चक्कर में इतनी देर में ट्रक आ गया, पापा भी उसके आ गए, उसके पापा आके मेरे पास खड़े हुए। मैंने बोला अंकल गाड़ी साइड में करते हैं, जो होगी बात सुबह कर लेंगे, जो बात होगी सुबह कर लेंगे। वो कहने लगे नहीं बेटा कोई गल नहीं, दो मिनट सिर्फ जी, बस उही दो मिनट के बीच इन्ना वड्डा हादसा, गड्डी वाला आया तो सारे लपेट के लै गया। वीर जी तुसी अक्सर ही इतने रोड के उत्ते जिदा मैं ऑफ कैमरा एक वीर जी मेरे नाल गल कर रहे सन, वो दस रहे थे इतने अक्सर ही बहुत सारे एक्सीडेंट होंगे ने, सड़क हादसे होंगे ने, तो एक जेडे आसे पासे के घर जिन्हें उन्होंने घरों के एक तुहाडा भी घर हैगा कि जो ही कोई आवाज़ आती है या बाहर कोई लगता कि कोई दुख दे विच है तो यही जो कैंप एरिया है ना
ਤਾਂ ਉੱਥੋਂ ਦੇ ਜਿਹੜੇ ਨੌਜਵਾਨ ਨੇ ਇੱਕਦਮ ਸੜਕਾਂ ਦੇ ਉੱਤੇ ਆ ਜਾਂਦੇ ਮਦਦ ਕਰਨ ਦੇ ਲਈ। ਆਪਾਂ ਤਾਂ ਪਿੱਛੇ ਥੋੜ੍ਹੇ ਦਿਨ ਪਹਿਲਾਂ ਵੀ ਦੇਖਿਆ ਇੱਕ ਜਿੱਦਾਂ ਗੱਡੀ ਦੇ ਵਿੱਚ ਇੱਕ ਨੌਜਵਾਨ ਫਸ ਗਿਆ ਸੀ, ਆਪਣੀ ਵਾਹ ਲਾਤੀ ਸੀ ਇੱਥੋਂ ਦੇ ਨੌਜਵਾਨਾਂ ਨੇ, ਅਤੇ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਅਸੀਂ ਘਰਾਂ ਦੇ ਵਿੱਚ ਬੈਠ ਕੇ ਦੇਖ ਰਹੇ ਸੀ ਜੀ। ਉਹ ਵੀ ਮਤਲਬ ਕਿ ਸ਼ਾਇਦ ਇਹ ਕਿ ਮਤਲਬ ਤੁਹਾਡੇ ਖੂਨ ਦੇ ਵਿੱਚ ਹੈ ਜਾਂ ਕੀ ਹੈ ਤੁਹਾਨੂੰ ਮਤਲਬ? ਇਹ ਜੀ ਹੁਣ ਜਾਂ ਖੂਨ ਹੀ ਸਮਝ ਲਓ ਜਾਂ ਸਾਡਾ ਆਪਣਾ ਸਮਝ ਲਓ, ਇੱਕ ਤਾਂ ਸਮਝ ਲਓ ਬਾਕੀ ਉੱਪਰ ਵਾਲੇ। ਪਰ ਇਹ ਕਦੀ ਸੁਰਿੰਦਰ ਸਿੰਘ ਜੀ ਤੁਹਾਨੂੰ ਇਹ ਲੱਗਿਆ ਸੀਗਾ ਕਦੀ ਵੀਰ ਜੀ ਕਿ ਮੈਂ ਹੁਣ ਉੱਠ ਕੇ ਫਟਾਫਟ ਘਰ ਮਤਲਬ ਬਾਹਰ ਜਾ ਰਿਹਾ, ਜਾਂ ਕਦੀ ਐਸਾ ਮਹਿਸੂਸ ਹੁੰਦਾ ਸੀ? ਜਾਂ ਘਰ ਦੇ ਕਈ ਵਾਰੀ ਫੈਮਿਲੀ ਵੀ ਕਹਿ ਦਿੰਦੇ ਵੀ ਤੁਸੀਂ ਹਰੇਕ ਦੀ ਗੱਲ ਵਿੱਚ ਕਿਉਂ ਐਵੇਂ ਹੈ ਨਾ ਚਲੇ ਜਾਂਦੇ, ਆਪਾਂ ਰੋਕ ਦੀ ਆਪਦੇ ਪਰਿਵਾਰ ਨੂੰ? ਕਾਰਲਿਆਂ ਦੇ ਕਹਿਣਾ ਹੁੰਦਾ ਪਰ ਅਸੀਂ ਕਿੱਥੇ ਰੁਕਣਾ, ਸਾਡੇ ਸਾਹਮਣੇ ਕੋਈ ਗੱਲ ਹੋਈ ਅਸੀਂ ਬਰਦਾਸ਼ਤ ਕਰਨੀ, ਅਸੀਂ ਜਾਣਾ ਜਾਣਾ। ਉੱਥੇ ਜਿਵੇਂ ਉਹ ਜਿਹੜਾ ਹਾਦਸਾ ਹੋਇਆ, ਉਹ ਜਿਹੜਾ ਸੀ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਜਾਂ ਜਿਹੜੀ ਉਹ CCTV ਫੁਟੇਜ ਵਾਇਰਲ ਹੋਈ ਹੈ ਨਾ, ਜਦੋਂ ਉਹ ਦੇਖੀ ਤਾਂ ਇਉਂ ਲੱਗਾ ਵੀ ਇਹ ਵਿਚਾਰੇ ਜਿਹੜੇ ਆਸੇ ਪਾਸੇ ਖੜੇ ਸੀ ਇਹਨਾਂ ਦਾ ਕੀ ਕਸੂਰ ਹੋਣਾ, ਇਹ ਤਾਂ ਉਹ ਟਰੱਕ ਵਾਲਾ ਇਉਂ ਹੀ ਮਤਲਬ ਕਰ ਗਿਆ। ਅਤੇ ਜਿਸ ਬੰਦੇ ਦਾ ਜਿਹੜਾ ਸਾਰਾ ਮਸਲਾ ਸੀਗਾ ਉਹਦੇ ਨਾਲ ਕਿਵੇਂ, ਕਿਉਂਕਿ ਤੁਸੀਂ ਉੱਥੇ ਸੀਗੇ, ਉੱਥੇ ਉਸ ਟਾਈਮ ਕੀ ਵਾਪਰਿਆ, ਕਿੰਨੇ ਲੋਕਾਂ ਦੀ ਜਾਨ ਵੀ ਗਈ ਆ ਕਹਿੰਦੇ ਵਿੱਚ ਜੀ? ਦੇਖੋ ਜੀ, ਪਹਿਲੇ ਤਾਂ ਇੱਕ ਤਾਂ ਜਿਹੜਾ ਉਹਦੇ ਫਾਦਰ ਸਾਹਿਬ ਆਏ ਦੇ ਸਨ, ਉਹ ਖੜ੍ਹੇ ਸਨ ਸਾਡੇ ਮੇਰੇ ਬੈਕ ਸਾਈਡ। ਜਿਹੜੇ ਟਰੱਕ ਆਇਆ, ਪਹਿਲੇ ਟਰੱਕ ਨੇ ਮਾਰੀ ਉਹਨਾਂ ਨੂੰ, ਅੱਗੇ ਟਰੱਕ ਨੇ ਮਾਰੀ ਕਾਰ ਖੜ੍ਹੀ ਸੀ ਜਿਹੜੀ ਐਕਸੀਡੈਂਟ ਉਹਨਾਂ ਦੀ ਕਾਰ ਸੀ, ਉਹ ਕਾਰ ਦੇ ਅੱਗੇ ਮੈਂ ਖੜ੍ਹਾ ਸਾਂ, ਮੈਨੂੰ ਚੁੱਕ ਸੱਟਿਆ ਪਾਰ ਸਾਈਡ, ਪਾਰ ਦੀ ਸਾਈਡ। ਜਦੋਂ ਮੈਂ ਪਾਰ ਡਿੱਗਿਆ ਉਹਦੇ ਉੱਪਰ ਉਹਦੇ ਮੇਰੇ ਫਾਦਰ ਸਾਹਿਬ ਡਿੱਗੇ, ਉਹਦੇ ਉੱਪਰ ਮੇਰੇ ਉੱਪਰ ਪੁਲਿਸ ਵਾਲਾ ਡਿੱਗਿਆ, ਤਿੰਨ ਬੰਦੇ ਮੇਰੇ ਉੱਪਰ ਹੀ ਡਿੱਗੇ ਜੀ। ਅਤੇ ਫਾਦਰ ਸਾਹਿਬ ਦੀ ਉਹਨਾਂ ਦੀ ਡੈਥ ਹੋ ਗਈ ਸੀ, ਜਿਹਨਾਂ ਨੂੰ ਉਹਨੇ ਫੋਨ ਕਰਕੇ ਬੁਲਾਇਆ, ਜਿਹਨਾਂ ਨੂੰ ਡੈਡੀ ਨੂੰ ਬੁਲਾਇਆ ਸੀ ਉਹਨਾਂ ਨੇ ਜੀ। ਅਤੇ ਲਾਸਟ ਥੱਲੇ ਮੈਂ ਸਾਂ ਸਾਰਿਆਂ ਤੋਂ, ਅਤੇ ਜਿਹੜਾ ਉੱਪਰ ਪੁਲਿਸ ਵਾਲਾ ਸੀ ਉਹਨੂੰ ਸੱਟਾਂ ਸੁੱਟਾਂ ਲੱਗੀ ਸਨ। ਅਤੇ ਤੁਹਾਡੇ ਘਰ ਕਿਵੇਂ ਖਬਰ ਪਹੁੰਚੀ ਵੀ ਹੈ ਤਾਂ ਬਾਹਰ ਹੀ ਸੀ, ਪਰ ਕਿਵੇਂ ਪਤਾ ਲੱਗਿਆ ਘਰ? ਸ਼ੋਰ ਸ਼ਰਾਬਾ ਪੈ ਗਿਆ, ਸਾਹਮਣੇ ਗੇਟ, ਸਾਡੇ ਗੇਟ ਦੇ ਸਾਹਮਣੇ ਕੈਮਰੇ ਲੱਗੇ, ਕੈਮਰੇ 'ਚ ਸਾਰੇ ਸਾਡੇ ਆਉਂਦੇ ਸਨ ਜੀ ਜੀ। ਤਾਂ ਉਹਦੇ ਵਿੱਚ ਮਤਲਬ ਇੱਕ ਤਾਂ ਔਨ ਸਪੋਟ ਡੈਥ ਹੋਈ, ਅਤੇ ਇੱਕ ਜਦੋਂ ਹੋਸਪਿਟਲਾਈਜ਼ ਕੀਤਾ ਹੋਇਆ ਸੀ, ਤੀਸਰਾ ਨੰਬਰ ਮੇਰਾ ਸੀ। ਮੈਨੂੰ ਫਿਰ ਆ ਗਏ ਮੁੰਡੇ ਵੀ ਆ ਗਏ, ਆਪਣੇ ਮੁਹੱਲੇ ਦੇ ਸਾਰੇ ਸਾਰੇ ਦੋਸਤ ਯਾਰ ਸਭ, ਮਤਲਬ ਸਾਰੇ ਹੀ ਆ ਗਏ, ਬ੍ਰਦਰ ਛੋਟਾ ਵੀ ਆ ਗਿਆ, ਸਾਰੇ ਹੀ ਆ ਗਏ। ਉਹਨਾਂ ਨੇ ਚੁੱਕ ਕੇ ਮੈਨੂੰ ਗੱਡੀ 'ਚ ਪਾ ਕੇ ਮੈਡੀਕਲ ਲਾਏ ਉੱਥੋਂ। ਤੁਹਾਡਾ ਟ੍ਰੀਟਮੈਂਟ ਕਿੱਥੇ ਹੋਇਆ ਜਿਹੜਾ? ਸਾਡਾ ਮੇਰਾ ਟ੍ਰੀਟਮੈਂਟ ਹੋਇਆ ਅੰਮ੍ਰਿਤਸਰ ਅਰਦਾਸੂ ਹੋਸਪਿਟਲ ਜੀ। ਅਤੇ ਕਿਵੇਂ, ਕਿੰਨੀਆਂ ਕੁ ਸੱਟਾਂ ਵੱਜੀਆਂ ਨੇ ਤੁਹਾਨੂੰ? ਸੱਟਾਂ ਮੇਰੀ ਦੋ ਜਗ੍ਹਾ ਲੱਤ ਫ੍ਰੈਕਚਰ ਹੈ, ਅਤੇ ਪੈਰ ਦੀ ਤਲੀ ਸਾਰੀ ਕੱਟ ਹੋ ਗਈ ਦੀ ਹੈ, ਅਤੇ ਬਾਕੀ ਇਹ ਸੱਟਾਂ ਜਿਹੜੀਆਂ ਸਾਹਮਣੇ ਇੱਧਰ ਉੱਧਰ ਲੱਗਦੀਆਂ ਨੇ। ਅਕਸਰ ਹੀ ਕਿਸੇ ਨੂੰ ਵੀ ਇਸ ਏਰੀਆ ਦੇ ਵਿੱਚ ਖਾਸ ਕਰਕੇ ਮੈਂ ਦੇਖਿਆ ਕਿ ਚਾਹੇ ਕੋਈ ਪੰਥਕ ਗਤੀਵਿਧੀ ਹੋਵੇ, ਜਾਂ ਫਿਰ ਲੰਗਰ ਲਾਉਣ ਦੀ ਸੇਵਾ ਦੀ ਗੱਲ ਕੀਤੀ ਜਾਵੇ, ਜਾਂ ਕਿਸੇ ਨੂੰ ਮੁਸੀਬਤ ਦੇ ਵਿੱਚ ਜ਼ਰੂਰਤ ਦੀ ਗੱਲ ਕੀਤੀ ਜਾਵੇ, ਜਾਂ ਕਿਸੇ ਬੇਸਹਾਰਾ ਨੂੰ ਸਹਾਰੇ ਦੀ ਲੋੜ ਹੋਵੇ, ਤਾਂ ਜਿਹੜਾ ਇਹ ਏਰੀਆ ਡਿਗਿਆਣਾ ਕੈਂਪ ਏਰੀਆ ਇਹ, ਇੱਥੋਂ ਦੇ ਨੌਜਵਾਨ ਅਕਸਰ ਤਿਆਰ ਰਹਿੰਦੇ ਨੇ ਹਮੇਸ਼ਾ ਹੀ ਸਹਾਇਤਾ ਦੇ ਲਈ। ਜਿਵੇਂ ਵੀਰ ਜੀ ਹੋਣਾਂ ਦੇ ਨਾਲ ਮੈਂ ਗੱਲ ਕੀਤੀ ਹੈ ਕਿ ਪਰਿਵਾਰ ਹਮੇਸ਼ਾ, ਅਸੀਂ ਵੀ ਪਰਿਵਾਰਾਂ ਵਾਲੇ ਹਾਂ, ਪਰਿਵਾਰ ਹਮੇਸ਼ਾ ਹੀ ਕਹਿੰਦੇ ਹੁੰਦੇ ਨੇ ਪਰਿਵਾਰਕ ਮੈਂਬਰ ਕਿ ਤੁਸੀਂ ਜ਼ਿਆਦਾ ਨਾ ਬਹੁਤਾ ਕਿਸੇ ਦੀ ਗੱਲ 'ਚ ਨਾ ਆਇਆ ਕਰੋ, ਪਰ ਜਦੋਂ ਖੂਨ ਦੇ ਵਿੱਚ ਆ ਦੂਜਿਆਂ ਦੀ ਸਹਾਇਤਾ ਕਰਨਾ, ਤਾਂ ਜਿਵੇਂ ਇਹਨੂੰ ਕਹਿੰਦੇ, ਤੁਸੀਂ ਲਾਈਵ ਐਗਜ਼ਾਮਪਲ ਵੇਖ ਸਕਦੇ ਹੋ, ਇਹਨੂੰ ਕਹਿੰਦੇ ਆ ਵੀ ਆਪਣੀ ਜਾਨ ਦੀ ਪਰਵਾਹ ਨਾ ਕਰਨਾ। ਤਾਂ ਇਹ ਸ਼ਾਇਦ ਜਿਸ ਤਰੀਕੇ ਦੇ ਨਾਲ ਉਹ ਗੱਡੀ ਖੜ੍ਹੀ ਹੋਈ ਸੀਗੀ, ਤਾਂ ਇਹ ਉਹਨਾਂ ਦੀ ਗੱਲ ਦੇ ਵਿੱਚ ਗਏ ਜਾਂ ਉਹਨਾਂ ਨੂੰ ਬਚਾਉਣ ਦੇ ਲਈ ਗਏ। ਇਹਨਾਂ ਨੇ ਜਿੱਦਾਂ ਆਫ ਕੈਮਰਾ ਮੈਨੂੰ ਦੱਸਿਆ ਵੀਰ ਜੀ, ਤੁਸੀਂ ਉਸ ਮੁੰਡੇ ਨੂੰ ਆਪ ਸਾਈਡ 'ਤੇ ਬਿਠਾਇਆ? ਉਹਨੂੰ ਸੱਟ ਲੱਗੀ ਸੀ, ਅੱਖ ਫੱਟੀ ਦੀ ਸੀ, ਇਹ ਜਗ੍ਹਾ ਫੱਟੀ ਦੀ ਸੀ, ਉਹਨੂੰ ਮੈਂ ਕੱਢ ਕੇ ਬਾਹਰ ਬਿਠਾਇਆ ਕਾਰ 'ਚੋਂ ਸਾਈਡ 'ਤੇ ਬਿਠਾ ਕੇ, ਫਿਰ ਮੈਂ ਉਹਨਾਂ ਨੂੰ ਕਿਹਾ ਮੈਂ ਬੇਟਾ ਗਾੜੀ ਸਾਈਡ ਮੇਂ ਕਰ ਲੈਤੇ, ਕਹਿੰਦਾ ਨਹੀਂ ਪਾਪਾ ਆ ਰਹੇ ਮੇਰੇ। ਬਸ ਉਹ ਪਾਪਾ ਦੇ ਆਉਣ ਆਉਣ ਦੇ ਪਾਪਾ ਵੀ ਆ ਗਏ ਉਹਦੇ 10-15 ਮਿੰਟ ਤੱਕ, ਅਤੇ ਬਸ ਗੱਲਬਾਤ ਹੀ ਚੱਲ ਰਹੀ ਸੀ ਜਿੱਥੇ ਤੱਕ ਟਰੱਕ ਆ ਗਿਆ। ਅਤੇ ਵੀਰ ਜੀ ਹੁਣ ਜਿਵੇਂ ਮੈਂ ਗੱਲ ਕਰ ਰਹੀ ਹਾਂ, ਹੈ ਨਾ, ਕੋਈ ਹੋਰ ਵੀ ਆਉਂਦਾ ਹੋਵੇ ਤਾਂ ਐਂ ਜੇ ਨਹੀਂ ਕੋਈ ਕਹਿੰਦਾ ਵੀ ਮਤਲਬ ਤੁਸੀਂ ਕਿਉਂ ਵਿੱਚ ਗਏ, ਜਾਂ ਐਵੇਂ ਕਿਸੇ ਦੀ ਮੁਸੀਬਤ ਆਪਦੇ ਸਿਰ ਪਾ ਲਈ? ਅਕਸਰ ਇਹ ਤਾਂ ਆਪਣੀ ਦੁਨਿਆਵੀ ਤੌਰ 'ਤੇ ਆਪਣੀ ਬਣੀ ਹੋਈ ਆ ਗੱਲ, ਤੁਹਾਨੂੰ ਕਿਵੇਂ ਦਾ ਮਹਿਸੂਸ ਹੁੰਦਾ ਫਿਰ? ਨਹੀਂ ਜੀ, ਸਾਡੇ ਸਾਹਮਣੇ ਕੋਈ ਗੱਲ ਵੀ ਹੋਏਗੀ ਅਸੀਂ ਤਾਂ ਰੁਕਣਾ ਨਹੀਂ, ਅਸੀਂ ਜਾਣਾ ਜਾਣਾ। ਅਸੀਂ ਕਿਹਾ ਸਾਡੇ ਡਿਗਿਆਣੇ ਕੈਂਪ ਦੀ ਖਾਸੀਅਤ ਹੈ, ਕੋਈ ਕਿਸੇ ਨੂੰ ਕੋਈ ਵਾਧਾ ਘਾਟਾ ਕੋਈ ਚੀਜ਼ ਵੀ ਹੋਏਗੀ ਸਾਡੇ ਮੁੰਡੇ ਸਾਰੇ ਦੌੜ ਕੇ ਪੁੱਜ ਜਾਣਗੇ, ਮਦਦ ਵਾਸਤੇ ਪੁੱਜਣਾ ਪੁੱਜਣਾ ਜੀ। ਹਮੇਸ਼ਾ ਅਕਸਰ ਹੀ ਜਿੱਦਾਂ ਮੈਂ ਸਟਾਰਟਿੰਗ ਦੇ ਵਿੱਚ ਵੀ ਇਹ ਗੱਲ ਕੀਤੀ ਹੈ ਕਿ ਡਿਗਿਆਣਾ ਕੈਂਪ ਦੀ ਜਿਵੇਂ ਵੀਰ ਜੀ ਉਹਨਾਂ ਨੇ ਕਿਹਾ ਇਹ ਖਾਸੀਅਤ ਹੈ ਵੀ ਹਰ ਇੱਕ ਦੀ ਗੱਲ ਦੇ ਵਿੱਚ ਜਿਹਨੂੰ ਸਹਾਇਤਾ ਦੀ ਜ਼ਰੂਰਤ ਹੈ ਉਹ ਦਿਨ ਪਹੁੰਚਣਾ ਹੀ ਪਹੁੰਚਣਾ, ਭਾਵੇਂ ਆਪਦੀ ਜਾਨ ਦੀ ਬਾਜ਼ੀ ਲਾਉਣਾ ਜਾਂ ਆਪਦੀ ਜਾਨ ਦੀ ਪਰਵਾਹ ਨਾ ਕਰਨਾ। ਉਹ ਸ਼ਾਇਦ ਇਹੀ ਜਿਹੜੇ ਵੀਰ ਜੀ ਨੇ ਉਦਾਹਰਣ ਨੇ, ਤਾਂ ਪਰਿਵਾਰ ਵਾਲੇ ਵੀ ਸ਼ਾਇਦ ਹੁਣ ਉਹਨਾਂ ਨੂੰ ਵੀ ਸੁਭਾਅ ਪਤਾ ਲੱਗ ਹੀ ਗਿਆ ਹੋਣਾ ਵੀ ਇਹਨਾਂ ਦਾ ਸੁਭਾਅ ਹੈ ਡਿਗਿਆਣਾ ਕੈਂਪ ਦੇ ਨੌਜਵਾਨਾਂ ਦਾ ਸੁਭਾਅ ਹੈ ਕਿ ਉਹਨਾਂ ਨੇ, ਕਿਉਂਕਿ ਮੇਨ ਏਰੀਆ ਜਿਹੜਾ ਹਾਈਵੇ ਆ ਇਹ, ਇੱਥੇ ਅਕਸਰ ਹੀ ਇਹੋ ਜਿਹੇ ਹਾਦਸੇ ਜਿਹੜੇ ਪੇਸ਼ ਆਉਂਦੇ ਹੀ ਰਹਿੰਦੇ ਨੇ। ਤਾਂ
चलो सारे रल के अरदास करिए कि सरदार सुरिंदर सिंह जी बंटी होना नेता एक इंसानियत का फर्ज निभाया, पता नहीं किदी मुसीबत आपदे सिर लई आ, पर सारे हाथ जोड़ के अरदास करिए कि जल्द तो जल्द तंदुरुस्त ते अपने पैरों के उत्ते जल्द तो जल्द खड़े होण, फिर तो दोबारा उही जिहड़ी आम अपने वर्गे लोग जिंदगी जिउंदे ने, क्योंकि इन्हां ने किसे दे लई अपने सिर दे उत्ते यह मुसीबत लई आ, ते जल्द तुसीं तंदुरुस्त होवोगे वीर जी। असीं तां सारे रल के यही अरदास करते हाँ। तो हुण साडे नाल गलबात करन दे लई मौजूद ने तिग्याना कैंप दे ही वसनीक ने ते नाल ही समाजिक कारकुन ने, हमेशा ही पंथक गतिविधियां दे विच ओह वी अगाए रहिंदे ने, सरदार किरपाल सिंह जी जिन्हां नूं कि कुलजीत सिंह दे कुलजीत दे नाम नाल भी जाणिया जांदा है। ते इक बाणी चैनल दे उत्ते मैं तुहाडा बहुत बहुत स्वागत करदी हां जी। वाहिगुरू जी का खालसा, वाहिगुरू जी की फतेह। तां वीर जी, नौजवान सभा जिहड़ी ਉਹਨੂੰ ਵੀ ਤੁਸੀਂ ਇੱਕ ਸੇਧ ਦਿੰਦੇ ਹੋ, ਹੈ ਨਾ, ਨੌਜਵਾਨਾਂ ਦੇ ਨਾਲ ਵੀ ਰਲ ਕੇ ਚੱਲਦੇ, ਉਹਨਾਂ ਦੀ ਸੋਚ ਦੇ ਨਾਲ ਵੀ ਚੱਲ ਰਹੇ ਹੋ, ਤਾਂ ਨਾਲ ਹੀ ਤੁਸੀਂ ਡਿਗਿਆਨਾ ਕੈਂਪ ਗੁਰਦੁਆਰਾ ਸਾਹਿਬ ਦੇ ਜਿਹੜੇ ਜਨਰਲ ਸਕੱਤਰ ਵੀ ਹੈਗੇ ਹੋ, ਦੋਨੋਂ ਹੀ ਸੇਵਾਵਾਂ ਨਿਭਾ ਰਹੇ ਹੋ, ਅਤੇ ਇੱਕ ਇਨਸਾਨੀਅਤ ਦੀ ਸੇਵਾ ਵੀ ਸਮਾਜਿਕ ਕਾਰਕੁਨ ਦੇ ਤੌਰ ਦੇ ਉੱਤੇ ਤੁਸੀਂ ਨਿਭਾ ਰਹੇ ਹੋ। ਤਾਂ ਔਫ ਕੈਮਰਾ ਜਿਵੇਂ ਆਪਣੀ ਗੱਲ ਹੋਈ ਸੀ, ਤੁਹਾਡੀ ਵੀਰ ਜੀ ਉਹਨਾਂ ਦੇ ਨਾਲ ਕਾਫੀ ਜ਼ਿਆਦਾ ਬੌਂਡਿੰਗ ਹੈਗੀ ਆਪਸ ਦੇ ਵਿੱਚ, ਹੈ ਨਾ, ਵਿਚਾਰ ਮਿਲਦੇ ਆ, ਤਾਂ ਕੀ ਕਹਿਣਾ ਚਾਹੋਗੇ ਕਿ ਅਕਸਰ ਹੀ ਡਿਗਿਆਨਾ ਕੈਂਪ ਦੇ ਜਿਹੜੇ ਨੌਜਵਾਨ ਨੇ ਉਹ ਹਮੇਸ਼ਾ ਹੀ ਦੂਜੇ ਦੀ ਸਹਾਇਤਾ ਦੇ ਲਈ ਅੱਗੇ ਰਹਿੰਦੇ ਨੇ, ਤਾਂ ਕੀ ਕਹਿਣਾ ਚਾਹੋਗੇ, ਇੱਕ ਇਨਸਾਨੀਅਤ ਦੀ ਸੇਵਾ, ਇਨਸਾਨੀਅਤ ਦੀ ਮਿਸਾਲ ਇੱਥੇ ਦਿਖਦੀ ਹੈ। ਦੇਖੋ, ਜਿਹੜਾ ਸਾਡਾ ਇਤਿਹਾਸ ਹੈ, ਜਿਹੜਾ ਸਾਡਾ ਪਿਛੋਕੜ ਰਿਹਾ ਗੁਰੂ ਸਾਹਿਬਾਨਾਂ ਦਾ, ਜੇ ਅਸੀਂ ਉੱਥੋਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਤੁਰੀਏ ਅਤੇ ਭਾਈ ਕਨ੍ਹੱਈਆ ਜੀ ਤੱਕ, ਸੇਵਾ ਹੀ ਸਾਡਾ ਜਿਹੜਾ ਮੇਨ ਮੁੱਖ ਹੈ ਨਾ, ਸੇਵਾ ਸਿਮਰਨ, ਦੋ ਹੀ ਚੀਜ਼ਾਂ ਨੇ ਜਿਹੜੀ ਗੁਰਮਤ ਸਿਧਾਂਤ ਜਿਹੜਾ ਸਾਡਾ ਮੁੱਢਲਾ ਸਿਧਾਂਤ ਹੈ ਜੀ, ਉਸਨੂੰ ਮੱਦੇਨਜ਼ਰ ਰੱਖਦੇ ਮੈਂ ਇਹੀ ਗੱਲ ਕਹਾਂਗਾ ਕਿ ਜਦੋਂ ਅਸੀਂ ਪੰਜਾਬ ਜਾਈਦਾ ਸੀ ਅਤੇ ਜਦੋਂ ਹਰਿਮੰਦਰ ਸਾਹਿਬ ਜਦੋਂ ਅਸੀਂ ਨੌਜਵਾਨ ਵੀਰ ਜਾਂਦੇ ਹੁੰਦੇ ਸੀ, ਬਚਪਨ ਦੀ ਗੱਲ ਕਰ ਰਹੇ ਸੀ, ਅਤੇ ਜਦੋਂ ਅਸੀਂ ਨੌਜਵਾਨ ਸਾਹਿਬ ਉੱਥੇ ਜਿੱਥੇ ਜਾ ਕੇ ਸੀ, ਜਦੋਂ ਅਸੀਂ ਵੇਖਣਾ ਕਿ ਭਾਈ ਇਹ ਲੋਕ ਕਿੱਦਾਂ ਸੇਵਾ ਕਰਦੇ ਆ ਜੀ, ਉਹ ਥੋੜ੍ਹਾ ਮਨ ਦੇ ਵਿੱਚ ਜਜ਼ਬਾ ਸੀਗਾ, ਥੋੜ੍ਹਾ ਪਰਿਵਾਰਕ ਤੌਰ 'ਤੇ ਗੁਰੂ ਘਰ ਨਾਲ ਜੁੜੇ ਹੋਏ ਸੀ, ਕਿਸਾਨੀ ਅੰਦੋਲਨ ਹੋਵੇ, ਕੋਈ ਪੋਲੀਟੀਕਲ ਹੋਏ ਜਾਂ ਧਾਰਮਿਕ ਤੌਰ 'ਤੇ, ਤੁਸੀਂ ਹਮੇਸ਼ਾ ਵੇਖਿਆ ਹੋਣਾ ਡਿਗਿਆਨਾ ਕੈਂਪ ਨੂੰ ਹੀ ਚੁਣਿਆ ਜਾਂਦਾ, ਕਿਉਂਕਿ ਇੱਥੇ ਦੇ ਜਿਹੜੇ ਨੌਜਵਾਨ ਹੈਗੇ ਨੇ ਇੱਕ ਤਾਂ ਪੋਲੀਟੀਕਲੀ ਸਟਰੋਂਗ ਨੇ, ਲੇਕਿਨ ਧਰਮ ਦੀ ਰਾਜਨੀਤੀ ਉਹ ਰਾਜਨੀਤੀ ਨਾਲ ਕੋਈ ਉਹਨਾਂ ਦਾ ਲੈਣਾ ਦੇਣਾ ਨਹੀਂ ਹੁੰਦਾ। ਸਾਡੀ ਕਈ ਵਾਰ ਮੀਟਿੰਗਸ ਹੁੰਦੀਆਂ, ਅਸੀਂ ਇਹੀ ਗੱਲ ਕਹਿੰਦੇ ਹਾਂ ਕਿ ਵੀ ਧਰਮ ਨੂੰ ਰਾਜਨੀਤੀ ਨਾਲ ਨਾ ਜੋੜਿਆ ਜਾਏ, ਜਾਂ ਤਾਂ ਧਰਮ ਉੱਚਾ ਰੱਖਿਆ ਜਾਏ ਅਤੇ ਰਾਜਨੀਤੀ ਨੂੰ, ਜਿੱਦਾਂ ਸਾਡਾ ਹਰਿਮੰਦਰ ਸਾਹਿਬ ਦੇ ਨਿਸ਼ਾਨ ਸਾਹਿਬ ਦਾ ਸਿਧਾਂਤ ਆਪ ਜੀ ਨੇ ਵੇਖਿਆ ਹੋਣਾ, ਹਰਿਮੰਦਰ ਸਾਹਿਬ ਜਿਹੜਾ ਨਿਸ਼ਾਨ ਸਾਹਿਬ ਧਰਮ ਦਾ ਉੱਤਾ ਆ, ਅਕਾਲ ਤਖ਼ਤ ਹਲਕਾ ਜਿਹਾ ਇੱਕ, ਹੈ ਨਾ, ਉਹ ਚੀਜ਼ ਨੂੰ ਲੈ ਕੇ, ਔਰ ਨੌਜਵਾਨ ਵੀਰਾਂ ਦੇ ਜਿਹੜਾ ਅੱਜ ਜਨਰਲ ਸਕੱਤਰ ਦਾਸ ਹੈ, ਇਹ ਵੀ ਇਹ ਨੌਜਵਾਨ ਵੀਰਾਂ ਨੇ ਪਤਾ ਨਹੀਂ ਕੀ ਕੁਆਲਿਟੀ ਵੇਖੀ, ਇਹ ਜਾਣਨ ਜਾਂ ਇਹਨਾਂ ਦੇ ਗੁਰੂ ਸਾਹਿਬ ਜਾਣਨ, ਇਹਨਾਂ ਨੇ ਸੇਵਾ ਬਖਸ਼ੀ, ਇਹਨਾਂ ਦੇ ਰਹਿਨੁਮਾਈ ਹੈ ਕਹਿ ਲਓ ਤੁਸੀਂ ਜੀ। ਮੈਂ ਤੁਹਾਨੂੰ ਇੱਕ ਵਾਰੀ ਦੀ ਇੰਸੀਡੈਂਟ ਸੁਣਾਉਂਦਾ ਕਿ ਇੱਕ ਗੱਡੀ ਮੈਟਾਡੋਰ ਆ ਰਹੀ ਸੀ, ਕਰੋਨਾ ਤੋਂ ਪਹਿਲੇ ਦੀ ਗੱਲ ਹੈ ਜੀ, ਇੱਕ ਲੜਕੀ ਨੂੰ ਦੋ ਬਈਏ ਤੰਗ ਕਰ ਰਹੇ ਸੀਗੇ ਮੈਟਾਡੋਰ ਦੇ ਵਿੱਚ, ਉਹ ਸਤਵਾਰੀ ਤੋਂ ਆ ਰਹੀ ਸੀ, ਲੇਕਿਨ ਮੈਟਾਡੋਰ ਦੇ ਵਿੱਚ ਕਿਸੇ ਨੇ ਉਸਦੀ ਹੈਲਪ ਨਹੀਂ ਕੀਤੀ। ਜਦੋਂ ਉਹ ਡਿਗਿਆਨਾ ਕੈਂਪ ਪੁੱਛਦੀ ਹੈ ਤਾਂ ਅਮੂਮਨ ਗੁਰਦੁਆਰਾ ਸਾਹਿਬ ਸਾਡਾ ਰੋਡ ਦੇ ਨਾਲ ਹੈ, ਅਤੇ ਮੋਸਟਲੀ ਸਾਡੇ ਦੋ ਚਾਰ ਵੀਰ ਉੱਥੇ ਹੁੰਦੇ ਆ, ਕਿਉਂਕਿ ਇੱਕ ਵੀਰ ਸਾਡੇ ਨੇ ਜਿਨ੍ਹਾਂ ਦੀ ਦੁਕਾਨ ਜਿਹੜੀ ਉਹ ਗੁਰਦੁਆਰਾ ਸਾਹਿਬ ਦੇ ਨਾਲ ਹੈ, ਨਜ਼ਦੀਕ ਹੈ, ਅਤੇ ਆਪਾਂ ਦੋ ਚਾਰ ਉੱਥੇ ਬੈਠੇ ਹੁੰਦੇ, ਅਤੇ ਇੱਕ ਵੀਰ ਨੇ ਇਸ਼ਾਰਾ ਕੀਤਾ ਕਿ ਵੀਰ ਕੋਈ ਗੱਡੀ ਦੇ ਵਿੱਚ ਕੁਝ ਹੋ ਰਿਹਾ, ਤੁਸੀਂ ਯਕੀਨ ਮੰਨੋਗੇ, ਅਸੀਂ ਗੱਡੀ ਜਾ ਕੇ ਇਹਨਾਂ ਦੇ ਘਰ ਦੇ ਬਾਹਰ ਹੀ ਰੋਕ ਲਈ ਬੰਟੀ ਵੀਰ ਜੀ ਦੇ ਜੀ, ਅੰਦਰ ਜਾ ਕੇ ਜਿਨ੍ਹਾਂ ਬੱਚਿਆਂ ਨੇ ਚਪੇੜਾਂ ਲਗਾਈਆਂ, 14-14 ਸਾਲ ਦੇ ਸੀਗੇ ਸਾਡੇ ਜਿਹੜੇ ਵੀਰ ਸੀਗੇ ਡਿਗਿਆਨਾ ਕੈਂਪ ਦੇ, ਅਤੇ ਉਹ ਜਿਹੜੀ ਬੱਚੀ ਸੀਗੀ ਉਹ ਕਹਿੰਦੀ ਹੈ ਕਿ ਤਨ ਆਪ ਸਿੱਖੋ, ਆਪਕਾ ਮੁਕਾਬਲਾ ਹੋਏ ਆ, ਇਹ ਉਹਦੀ ਵਰਡਿੰਗ ਸੀਗੀ ਉਸ ਬੇਟੀ ਦੀ, ਅਤੇ ਅਸੀਂ ਉਹਨੂੰ ਕਿਹਾ ਤੂੰ ਉੱਥੇ ਉਤਰ ਜਾ, ਆਪਾਂ ਤੈਨੂੰ ਛੱਡ ਕੇ ਆਉਂਗੇ, ਅਤੇ ਅਸੀਂ ਉਹਨੂੰ ਉੱਥੋਂ ਉਤਾਰ ਲਿਆ, ਕਿਉਂਕਿ ਮੈਟਾਡੋਰ ਦੇ ਵਿੱਚ ਉਹਨੂੰ ਅੱਗੇ ਜਾ ਕੇ ਹੋਰ ਤੰਗ ਕਰਨਾ ਸੀ, ਕਿਉਂਕਿ ਉਹਨੂੰ ਚਪੇੜਾਂ ਵੱਜ ਚੁੱਕੀਆਂ ਸੀ, ਕਹਿਣ ਤੋਂ ਭਾਵ ਆ 3-4 ਐਕਸੀਡੈਂਟ ਹੋਣ ਵੀ ਹੋਏ ਨੇ, ਜਿਵੇਂ ਕਾਰ ਦਾ ਤੁਸੀਂ ਵੇਖਿਆ ਇਹ ਤਾਂ ਹਮੇਸ਼ਾ ਦੌੜ ਪੈਂਦਾ, ਇੱਕ ਤਾਂ ਰੋਡ ਦੇ ਨਾਲ ਹੈ ਬਿਲਕੁਲ ਘਰ, ਅਸੀਂ ਤਾਂ ਚਲੋ ਆਉਂਦੇ ਆਉਂਦੇ ਆਉਂਗੇ ਕਿਉਂਕਿ ਸਾਡਾ ਥੋੜ੍ਹਾ ਅੰਦਰ ਹੈਗਾ, ਲੇਕਿਨ ਨੌਜਵਾਨ ਮੈਂ ਤਾਂ ਦਾਤ ਦਿੰਦਾ, ਅਤੇ ਤੁਸੀਂ ਅਮੂਮਨ ਕਿਸੇ ਵੀ ਧਾਰਮਿਕ ਗਤੀਵਿਧੀ ਵਿੱਚ ਤੁਸੀਂ ਸੁਣੋਗੇ, ਚਾਹੇ ਜਗਤਾਰ ਸਿੰਘ ਹੋਣ ਕੋਈ ਵੀ, ਉਹ ਨੌਜਵਾਨ ਡਿਗਿਆਨਾ ਕੈਂਪ ਦਾ ਨਾਮ ਜ਼ਰੂਰ ਲੈਂਦੇ ਨੇ, ਹਮੇਸ਼ਾ ਲੈਂਦੇ ਨੇ। ਪਰ ਵੀਰ ਜੀ ਇੱਕ ਗੱਲ ਇਹ ਹੈ ਕਿ ਇੰਨਾ ਜ਼ਰੂਰ ਪਤਾ ਕਿ ਡਿਗਿਆਨਾ ਕੈਂਪ ਦਾ ਜਿਹੜਾ ਨੌਜਵਾਨ ਹੈ ਨਾ ਉਹ ਜਜ਼ਬਾਤੀ ਹੈ, ਹੈ ਨਾ, ਪਰ ਇੰਨਾ ਜ਼ਰੂਰ ਇੱਕ ਸਲਾਹ ਤੁਸੀਂ ਜ਼ਰੂਰ ਨੌਜਵਾਨਾਂ ਨੂੰ ਦੇਣੀ ਹੈ ਕਿ ਕਦੀ ਵੀ ਕਿਸੇ ਨੂੰ ਆਪਣੇ ਜਜ਼ਬਾਤਾਂ ਨੂੰ ਵਰਤਣ ਨਾ ਦੇਣਾ, ਬਿਲਕੁਲ, ਕਿਉਂਕਿ ਅਕਸਰ ਇਹ ਹੁਣ ਤਾਂਘ ਲੱਗੀ ਹੋਈ ਹੈ ਕਿ ਡਿਗਿਆਨਾ ਕੈਂਪ ਦੇ ਜਿਹੜੇ ਨੌਜਵਾਨ ਨੇ ਉਹ ਜਜ਼ਬਾਤੀ ਨੇ, ਕਿਵੇਂ ਨਾ ਕਿਵੇਂ ਜਾਂ ਤਾਂ ਇਹਨਾਂ ਜਜ਼ਬਾਤਾਂ ਨੂੰ ਸੱਟ ਮਾਰੀ ਜਾਵੇ ਅਤੇ ਜਾਂ ਇਹਨਾਂ ਜਜ਼ਬਾਤਾਂ ਦੀ ਵਰਤੋਂ ਕੀਤੀ ਜਾਵੇ। ਹੋ ਰਿਹਾ ਹੁਣ ਅਮੂਮਨ ਪਤਾ ਨਹੀਂ ਗੁਰੂ ਸਾਹਿਬ ਨੇ ਕਿਸ ਤਰ੍ਹਾਂ ਇਹ ਸਮਤ ਬਖਸ਼ੀ ਹੈ, 2-3 ਮੀਟਿੰਗਾਂ ਸਾਡੀਆਂ ਹੋਈਆਂ, ਮੈਂ ਕਿੱਥੇ ਹੋਈਆਂ ਮੈਂ ਉਹ 'ਤੇ ਨਾਂ ਨਹੀਂ ਦੱਸਾਂਗਾ, ਥੋੜ੍ਹੀ ਸੀਕਰਟ ਹੁੰਦੀਆਂ ਨੇ। ਜਦੋਂ ਉੱਥੇ ਅਸੀਂ ਨੌਜਵਾਨ ਸਾਰੇ ਗਏ, ਸਾਡੀ ਮੀਟਿੰਗਸ ਹੋਈ, ਦਾਸ ਨੂੰ ਬੋਲਣ ਲਈ ਕਿਹਾ, ਅਤੇ ਉੱਥੇ ਹੋਰ ਵੀ
ਸੀਗੇ ਵੱਡੇ ਵੱਡੇ ਜਿਹੜੇ ਸਾਡੇ ਪੰਥਕ ਲੀਡਰ ਜੀ ਜੀ ਦਾਸ ਨੇ ਉੱਥੇ ਖੜੇ ਹੋ ਕੇ ਇਹੀ ਗੱਲ ਬੋਲੀ ਸੀ ਕਿ ਆਪਾਂ ਜਜ਼ਬਾਤੀ ਹੈਗੇ ਹਾਂ ਅਸੀਂ ਇੱਕ ਲਾਈਨ 'ਤੇ ਚੱਲਣ ਵਾਲੇ ਹਾਂ ਜੀ ਲੇਕਿਨ ਜੇ ਤੁਸੀਂ ਸਾਨੂੰ ਪੋਲੀਟੀਕਲ ਤੌਰ 'ਤੇ ਇਸਤੇਮਾਲ ਕਰੋਗੇ ਤਾਂ ਉਹ ਤੁਸੀਂ ਦਿਮਾਗ ਦੇ ਵਿੱਚ ਕੱਢ ਗਏ ਅਸੀਂ ਇਹ ਨਾ ਸੋਚੋ ਕਿ ਅਸੀਂ ਅਨਪੜ੍ਹ ਹੈਗੇ ਹਾਂ ਸਾਨੂੰ ਗੁਰਮਤਿ ਦੀ ਸੋਝੀ ਹੈਗੀ ਹੈ ਸਾਨੂੰ ਐਜੂਕੇਸ਼ਨ ਦੀ ਸਾਰੀ ਸੋਝੀ ਹੈਗੀ ਆਪਾਂ ਕਿੱਦਾਂ ਚੱਲਣਾ ਕਿਵੇਂ ਚੱਲਣਾ ਜੇ ਤੁਸੀਂ ਇਹ ਗਲਤੀ ਕਰੋਗੇ ਤਾਂ ਫਿਰ ਤੁਸੀਂ ਇਹ ਜਿਹੜੇ ਨੌਜਵਾਨ ਜਿਨ੍ਹਾਂ ਨੂੰ ਤੁਸੀਂ ਆਪਣਾ ਨਾਲ ਨਾਲ ਲੈ ਕੇ ਤੋਰਨਾ ਚਾਹੁੰਦੇ ਹੋ ਅਤੇ ਕਿਤੇ ਨਾ ਕਿਤੇ ਅਸੀਂ ਤੁਹਾਡੇ ਤੋਂ ਟੁੱਟ ਜਾਵਾਂਗੇ ਉਸਦੇ ਬਾਅਦ ਹੋਇਆ ਵੀ ਇਹੀ ਉਹਦੇ ਬਾਅਦ ਦੋ ਮੀਟਿੰਗਾਂ ਹੋਈਆਂ ਨਾ ਦਾਸ ਗਿਆ ਅਤੇ ਨਾ ਨੌਜਵਾਨ ਸਭਾ ਸਾਡੀ ਗਈ ਕਿਉਂਕਿ ਨੌਜਵਾਨ ਸਭਾ ਕਹਿੰਦੇ ਅਸੀਂ ਇੱਥੋਂ ਕੀ ਲੈਣਾ ਸੀ ਕਰਨੀ ਸੇਵਾ ਅਤੇ ਸੇਵਾ ਕਿਸੇ ਨਾ ਕਿਸੇ ਢੰਗ ਨਾਲ ਹੋ ਜਾਂਦੀ ਹੈ ਜ਼ਰੂਰੀ ਨਹੀਂ ਹੈ ਕਿ ਤੁਸੀਂ ਕੋਈ ਅਹੁਦਾ ਲੈ ਕੇ ਜਾਂ ਪੋਸਟ ਲੈ ਕੇ ਸੇਵਾ ਹੁੰਦੀ ਹੈ ਸੇਵਾ ਇੱਦਾਂ ਜਿਹਨੇ ਕਰਨੀ ਉਹਨਾਂ ਨੇ ਕਰ ਲੈਣੀ ਹੈ ਬੰਡੀ ਵੀਰ ਜੀ ਤੁਹਾਡੇ ਸਾਹਮਣੇ ਇੱਕ ਉਦਾਹਰਨ ਹੈ ਜੀ ਜੀ ਇਹਨਾਂ ਦੀ ਕੋਈ ਪੋਸਟ ਨਹੀਂ ਹੈਗੀ ਲੇਕਿਨ ਜੋ ਦੇਖਿਆ ਤੁਹਾਡੇ ਸਾਹਮਣੇ ਹੀ ਹੈਗਾ ਹਾਲਾਂਕਿ ਉਸ ਬੱਚੇ ਨੂੰ ਇਹਨਾਂ ਨੇ ਕਿੰਨੀ ਵਾਰ ਕਿਹਾ ਕਿ ਤੂੰ ਉਸ ਨੂੰ ਛੱਡ ਦੇ ਸਾਡੇ ਘਰ ਦੇ ਵੀ ਕਹਿੰਦੇ ਆ ਸਾਨੂੰ ਮਤਲਬ ਅਸੀਂ ਘਰ ਜਦੋਂ ਸ਼ਾਮ ਨੂੰ ਜਾਂਦੇ ਹਾਂ ਸਾਨੂੰ ਮੈਕਸੀਮਮ ਇਹੀ ਗੱਲ ਕਹੀ ਜਾਂਦੀ ਹੈ ਤੁਸੀਂ ਪਰਿਵਾਰ ਨੂੰ ਟਾਈਮ ਨਹੀਂ ਦਿੰਦੇ ਤੁਸੀਂ ਸਾਡੇ ਨਾਲ ਨਹੀਂ ਬੈਠਦੇ ਤੁਹਾਨੂੰ ਕੀ ਲੱਭੇਗਾ ਕਿਉਂਕਿ ਮੋਸਟਲੀ ਤੁਸੀਂ ਤਾਂ ਵੇਖੋ ਜਦੋਂ ਵੀ ਦੀਪ ਸਿੱਧੂ ਦਾ ਤੁਸੀਂ ਵੇਖ ਲਓ ਅਸੀਂ ਉਹਨਾਂ ਨੂੰ ਗੱਦਾਰ ਤਾਂ ਕਹਿ ਦਿੱਤਾ ਸੀ ਲੇਕਿਨ ਸਾਨੂੰ ਕਦਰ ਬਾਅਦ ਵਿੱਚ ਆਉਂਦੀ ਹੈ ਅਤੇ ਇਹੀ ਚੀਜ਼ ਹੈ ਕਿ ਕਹਿੰਦੇ ਨੇ ਸਾਰੇ ਲੇਕਿਨ ਜਿਨ੍ਹਾਂ ਨੇ ਹੁਣ ਬੰਟੀ ਵੀਰ ਜੀ ਨੇ ਵੀ ਕਿਹਾ ਕਿ ਭਾਈ ਸਾਨੂੰ ਘਰ ਦੇ ਜੋ ਮਰਜ਼ੀ ਕਹਿਣ ਸਮਾਜ ਜੋ ਮਰਜ਼ੀ ਕਿ ਅਸੀਂ ਜਿਹੜੀ ਸੇਵਾ ਕਰਨੀ ਹੈ ਜਿਹੜੀ ਸੱਚੇ ਪਾਤਸ਼ਾਹ ਨੇ ਸੇਵਾ ਬਖਸ਼ੀ ਉਹ ਅਸੀਂ ਕਰਨੀ ਹੈ ਬਿਲਕੁਲ ਕਿਉਂਕਿ ਜਿੱਦਾਂ ਬੰਟੀ ਵੀਰ ਜੀ ਹੋਣਾ ਦੇ ਨਾਲ ਮੈਂ ਸੁਰਿੰਦਰ ਸਿੰਘ ਹੋਣਾ ਦੇ ਨਾਲ ਗੱਲ ਕੀਤੀ ਹੈ ਤਾਂ ਇਹਨਾਂ ਦੀਆਂ ਗੱਲਾਂ ਤੋਂ ਮੈਨੂੰ ਇਉਂ ਲੱਗਾ ਕਿ ਇੱਕ ਵਾਰੀ ਹੁੰਦਾ ਨਾ ਕਿ ਜਦੋਂ ਬੰਦੇ ਨੂੰ ਕੋਈ ਇਹ ਜਿਵੇਂ ਇਹਨਾਂ ਨੂੰ ਬਹੁਤ ਵੱਡੀ ਸੱਟ ਲੱਗ ਗਈ ਆ ਉਹਦੇ ਤੋਂ ਬੰਦਾ ਕਹਿੰਦਾ ਕਿ ਬੰਦਾ ਡਿੱਗ ਕੇ ਇੱਕ ਨਸੀਹਤ ਲੈ ਲੈਂਦਾ ਕਿ ਗਾਂ ਨੂੰ ਮੈਂ ਕੰਮ ਨਹੀਂ ਕਰਨਾ ਲੇਕਿਨ ਉਹਨਾਂ ਦਾ ਇਹ ਕਹਿਣਾ ਕਿ ਮੈਂ ਸ਼ਾਇਦ ਸ਼ਾਇਦ ਕਿ ਮੈਂ ਅੱਗੇ ਤੋਂ ਵੀ ਨਹੀਂ ਰੁਕਣਾ ਕਿ ਮੈਨੂੰ ਭਾਵੇਂ ਇਸ ਤੋਂ ਜ਼ਿਆਦਾ ਵੱਡੀ ਸੱਟ ਹੋਈ ਆ ਕੁਛ ਤੁਸੀਂ ਇਹ ਚੀਜ਼ ਵੇਖੀ ਹੋਏਗੀ ਜਦੋਂ ਕਿਸਾਨਾਂ ਦਾ ਅੰਦੋਲਨ ਹੋਇਆ ਜਾਂ ਕੋਈ ਅਟੈਕ ਹੁੰਦਾ ਕੰਟਰੀ ਟੂ ਕੰਟਰੀ ਹੈ ਨਾ ਜੀ ਜਦੋਂ ਜਿਹੜਾ ਸਿੱਖੀ ਸਿਧਾਂਤ ਹੈ ਲੰਗਰ ਦਾ ਲੰਗਰ ਲਾਉਂਦੇ ਆ ਹੁਣ ਕਈ ਵਾਰੀ ਐਸਾ ਹੁੰਦਾ ਇਹ ਨਹੀਂ ਹੋ ਕਿ ਦੂਜਾ ਹਰ ਧਰਮ ਦਾ ਦੂਜਾ ਬੰਦਾ ਗਲਤ ਹੁੰਦਾ ਉਹਦੇ ਵਿੱਚ ਕੁਝ ਅਨਸਰੀ ਤਾਕਤਾਂ ਹੁੰਦੀਆਂ ਨੇ ਪੋਲੀਟੀਕਲੀ ਹੁੰਦੀਆਂ ਨੇ ਜਿਹੜੀਆਂ ਮਤਲਬ ਆਪਸ ਵਿੱਚ ਲੜਾਉਣਾ ਚਾਹੁੰਦੀਆਂ ਨੇ ਜਿਵੇਂ ਹਿੰਦੂ ਵੀਰ ਨੂੰ ਮੁਸਲਮਾਨ ਵੀਰਾਂ ਨਾਲ ਜਾਂ ਹਿੰਦੂ ਮੁਸਲਮਾਨ ਵੀਰਾਂ ਨੂੰ ਸਿੱਖਾਂ ਨਾਲ ਹੈ ਨਾ ਇਹ ਤੁਹਾਨੂੰ ਪਤਾ ਹੀ ਆ ਸਾਰਾ ਉਸ ਦੇ ਵਿੱਚ ਵੀ ਸਾਨੂੰ ਇਹ ਗੱਲਾਂ ਕਹੀਆਂ ਜਾਂਦੀਆਂ ਨੇ ਤੁਸੀਂ ਕਿਹਨਾਂ ਨੂੰ ਖਿਲਾ ਰਹੇ ਹੋ ਅਤੇ ਅਸੀਂ ਸਾਡੇ ਕੋਲ ਇਸ ਤੋਂ ਵੱਡੀ ਮਿਸਾਲ ਹੀ ਕੋਈ ਨਹੀਂ ਹੈ ਭਾਈ ਕਨ੍ਹਈਆ ਜੀ ਦੀ ਜਦੋਂ ਦਸਮ ਪਾਤਸ਼ਾਹ ਨੇ ਸਿੱਖਾਂ ਨੇ ਵਿਰੋਧ ਕੀਤਾ ਕਿ ਭਈ ਅਸੀਂ ਮੁਗਲਾਂ ਨੂੰ ਅਸੀਂ ਉਹਨਾਂ ਨੂੰ ਮਾਰਦੇ ਹਾਂ ਫਿਰ ਜਵਾਲ ਕੇ ਸਾਡੇ ਨਾਲ ਲੜਾਉਂਦੇ ਆ ਅਤੇ ਇੱਕ ਭਾਈ ਕਨ੍ਹਈਆ ਜੀ ਸਾਡੀ ਸਿੱਖ ਉਹਦੇ ਦੁਸ਼ਮਣ ਹੈਗੇ ਆ ਅਤੇ ਦਸਮ ਪਾਤਸ਼ਾਹ ਉਹ ਘੱਟ ਘੱਟ ਕੇ ਅੰਤਰ ਕੀ ਜਾਣ ਅਨਹਾਰ ਸੀਗੇ ਉਹਨਾਂ ਨੇ ਜਦੋਂ ਭਾਈ ਕਨ੍ਹਈਆ ਜੀ ਨੂੰ ਬੁਲਾਇਆ ਅਤੇ ਉਹਨਾਂ ਨੇ ਕਿਹਾ ਕਨ੍ਹਈਆ ਜੀ ਤੁਹਾਡੀ ਸ਼ਿਕਾਇਤ ਆਈ ਹੈ ਕਹਿੰਦੇ ਮੈਨੂੰ ਤਾਂ ਹਰ ਵਿੱਚ ਤੁਸੀਂ ਨਜ਼ਰ ਆਉਂਦੇ ਹੋ ਅਤੇ ਫਿਰ ਆਪ ਜੀ ਨੂੰ ਪਤਾ ਹੀ ਹੈ ਜਿਵੇਂ ਦਸਮ ਪਾਤਸ਼ਾਹ ਨੇ ਕਿਹਾ ਤੂੰ ਮਰਮ ਪੱਟੀ ਵੀ ਪਾਣੀ ਦੇ ਨਾਲ ਮਲਮ ਪੱਟੀ ਵੀ ਕਰਿਆ ਕਰ ਅਤੇ ਮੈਂ ਧੰਨਵਾਦੀਆਂ ਨੌਜਵਾਨ ਵੀਰਾਂ ਦਾ ਜਿਨ੍ਹਾਂ ਨੇ ਇਹ ਸਿਧਾਂਤ ਨੂੰ ਪਕੜ ਕੇ ਰੱਖਿਆ ਉਹਦਾ ਹੀ ਨਤੀਜਾ ਕਿ ਅਸੀਂ ਜਦੋਂ ਵੀ ਕੋਈ ਐਕਸੀਡੈਂਟ ਜਾਂ ਮਾਰਾ ਹੀ ਨਾ ਕਰੇ ਕੁਛ ਵੀ ਹੁੰਦਾ ਹੈ ਕਿਸੇ ਧੀ ਭੈਣ ਦੇ ਨਾਲ ਅਸੀਂ ਦੌੜ ਪੈਂਦੇ ਹਾਂ ਇਹ ਨਹੀਂ ਦੇਖਦੇ ਕਿ ਵੀ ਸਾਡੇ ਨਾਲ ਕੀ ਹੋਏਗਾ ਜੀ ਵੀਰ ਜੀ ਔਰ ਇੱਕ ਬਹੁਤ ਜ਼ਰੂਰੀ ਗੱਲ ਆ ਜਿਹਦੇ 'ਤੇ ਗੱਲ ਕਰਨੀ ਜ਼ਰੂਰੀ ਬਣਦੀ ਹੈ ਕਿ ਜਿਹੜਾ ਸਾਡਾ ਨੌਜਵਾਨ ਆ ਉਹ ਗਲਤ ਰਾਹ 'ਤੇ ਇਹ ਇੱਕ ਕੌੜੀ ਸੱਚਾਈ ਹੈ ਹੈ ਨਾ ਜੀ ਹੁਣ ਦੇ ਜ਼ਮਾਨੇ ਦਾ ਇਹ ਕੜਵਾ ਸੱਚ ਹੈ ਜਿਹਨੂੰ ਕਹਿ ਦਈਏ ਕਿ ਚਾਹੇ ਨਸ਼ੇ ਦੇ ਵੱਲ ਤੁਰਿਆ ਜਾਂਦਾ ਬਿਲਕੁਲ ਅਤੇ ਉਹਦੇ ਕਰਕੇ ਪਰਿਵਾਰਾਂ ਦੇ ਪਰਿਵਾਰ ਉੱਜੜ ਰਹੇ ਨੇ ਅਕਸਰ ਹੁਣ ਮੈਂ ਨਹੀਂ ਕਹਿੰਦੀ ਕਿ ਇਹ ਚੀਜ਼ ਨਾ ਆਪਾਂ ਪੰਜਾਬ ਜਾਂ ਹੋਰ ਆਸੇ ਪਾਸੇ ਦੇ ਏਰੀਆ 'ਚ ਦੇਖਦੇ ਸੀ ਲੇਕਿਨ ਕੁਝ ਸਾਲਾਂ ਤੋਂ ਅਸੀਂ ਇਹ ਚੀਜ਼ ਜੰਮੂ ਦੇ ਵਿੱਚ ਵੀ ਫੇਸ ਕਰ ਰਹੇ ਹਾਂ ਤਾਂ ਕੀ ਤੁਹਾਡੇ ਵੱਲੋਂ ਕੀ ਤੁਹਾਨੂੰ ਕੀ ਲੱਗਦਾ ਕਿਸ ਸੋਚ ਦੇ ਨਾਲ ਤੁਰਨਾ ਚਾਹੀਦਾ ਬਿਲਕੁਲ ਸਾਡੇ ਨੌਜਵਾਨ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈ ਜਜ਼ਬਾਤੀ ਵੀ ਹੈ ਤਜਰਬੇਕਾਰ ਵੀ ਹੈ ਸੋਝੀ ਵੀ ਰੱਖਦੇ ਨੇ ਆਪਣੇ ਸਿਧਾਂਤਾਂ ਤੋਂ ਵੀ ਜਾਣੂ ਨੇ ਪਰ ਕਿਤੇ ਨਾ ਕਿਤੇ ਜਿਹੜੀ ਇਹ ਮਾਰ ਆ ਹੁਣ ਇਹ ਮਾਰ ਪਤਾ ਨਹੀਂ ਕਿਹਦੇ ਵੱਲੋਂ ਮਾਰੀ ਜਾ ਰਹੀ ਹੈ ਪਰ ਇਸ ਮਾਰ ਦੀ ਚਪੇਟ ਦੇ ਵਿੱਚ ਸਾਡਾ ਨੌਜਵਾਨ ਆ ਰਿਹਾ ਵਾ ਤਾਂ ਤੁਸੀਂ ਕੀ ਸੋਚ ਲੈ ਕੇ ਚੱਲਦੇ ਹੋ ਇਹਦੇ ਬਾਰੇ ਮੋਸਟਲੀ ਆਪ ਜੀ ਵੇਖੋ ਕਿ ਜੇ ਮੇਰਾ ਬ੍ਰਦਰ ਹੋਵੇ ਜਾਂ ਮੇਰਾ ਕੋਈ ਕਜ਼ਨ ਬ੍ਰਦਰ ਹੋਵੇ ਜਾਂ ਸਿਸਟਰ ਹੋਵੇ ਜਾਂ ਬੇਟਾ ਹੋਵੇ ਜੀ ਮੋਸਟਲੀ ਆਪਾਂ ਉਹਨਾਂ ਨੂੰ ਪ੍ਰੋਟੈਕਟ ਕਰਦੇ ਹਾਂ ਚਾਹੇ ਉਹ ਨਸ਼ੇੜੀ ਹੋਏਗਾ ਚਾਹੇ ਉਹ ਗਲਤ ਹੋਏਗਾ ਨਾ ਮੋਸਟਲੀ ਤੁਸੀਂ ਵੇਖਿਆ ਹੋਏਗਾ ਪਰਿਵਾਰ ਆਪਣੇ ਬੱਚੇ ਨੂੰ ਗਲਤ ਨਹੀਂ ਕਹਿੰਦਾ ਜੀ ਜੀ ਪੰਮੀ ਸਾਡੇ ਕਾਰਪੋਰੇਟਰ ਪਰਮੀ ਜੀ ਉਹਨਾਂ ਨੇ ਇੱਕ ਮੀਟਿੰਗ ਰਖਾਈ ਸੀ SSB ਦੀ ਪਿੱਛੇ ਪਾਰਕ 'ਤੇ ਡਿਗਿਆਨਾ ਉੱਥੇ ਜਦੋਂ ਇੱਕ ਮੰਦਰ ਦੇ ਪ੍ਰਧਾਨ ਸੀਗੇ ਮੌਕਾ ਮਿਲਦਾ ਜਾਂ ਜਿਵੇਂ ਜਨਰਲ ਸਕੱਤਰ ਪ੍ਰਧਾਨ ਹੈ ਨਾ ਏਰੀਆ ਦੇ ਜੀ ਜੀ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਬੋਲਣ ਦਾ ਤਾਂ ਉਹਨਾਂ ਨੇ ਇਹ ਗੱਲ ਬੋਲੀ ਕਿ ਬਈ ਉੱਥੇ ਉਦੋਂ DSP ਡਾਕਟਰ ਸਨੇਹਾ ਸੀਗੇ ਗਾਂਧੀ ਨਗਰ ਅਤੇ ਉਹਨਾਂ ਨੇ ਉੱਥੇ ਬੋਲਿਆ ਜੀ ਅਸੀਂ ਲੜਨਾ ਚਾਹੁੰਦੇ ਹਾਂ ਇਸ ਨਸ਼ੇ ਨੂੰ ਲੈ ਕੇ ਲੇਕਿਨ ਗੱਲ ਇਹ ਹੈ ਕਿ ਸਾਡਾ ਜਿਹੜਾ ਨਾਮ ਹੈ ਉਹ ਓਪਨ ਹੋ ਜਾਂਦਾ ਹੈ ਅਤੇ ਸਾਨੂੰ ਫਿਰ ਬੜਾ ਕੁਛ ਫੇਸ ਕਰਨਾ ਪੈਂਦਾ ਨਾ ਸਾਡੀ ਜਾਨ 'ਤੇ ਵੀ ਖਤਰਾ ਵਾ ਇੱਦਾਂ ਬਿਲਕੁਲ ਚਲੋ ਉਹਨਾਂ ਨੇ ਆਪਣੀ ਸੋਚ ਸੀ ਕਿ ਜਿੰਨਾ ਜਿੱਦਾਂ ਮਹਾਰਾਜ ਜੀ ਨੇ ਬਖਸ਼ਿਆ ਜੋ ਉਹਨਾਂ ਮੈਚੋਰ ਸੀਗੇ ਉਸ ਤੋਂ ਬਾਅਦ ਦਾਸ ਦਾ ਨੰਬਰ
स्टेज पर मैं नहीं घबराता हूँ कि भाई कौन बैठा तो कौन नहीं बैठा जी। गल करनी गुरु साहब के हाजिर नाजर समझ के सची। जो दास नूं कहा गया मैं जी सारे तो यही गल कहते हैं कि भगत सिंह पैदा होवे लेकिन गुआंढियों के घर किसी ना किसी अगे आना पैना ओपन होना पैना। जो ये सारी गल की नाल ही मैं एस पी साहब वाल वेख्या मैं एस पी साहब मैं नाम नहीं लाता एक लड़के ने दूजे लड़के को कहा भाई हूँ पुलिस तेरे ते नज़र है तेरी पुलिस की तेरे ते नज़र आ हूँ तू अपना आप बचा लै। वो चिट्टे का व्यापारी सीगा है भी साढ़े डियाना कैंप तो उसने उसनों कहा कोई गल नहीं मैं 15 लाख रुपया रखा हुआ है यह मेरी फेसबुक पर है मैं झूठ नहीं बोल रहा। मैं क्या एस पी साहब हूँ मैंने ये दसो कि 15 लाख किसनों जाना है तुम भी अपने आप में सुधारो ये बड़ी वड्डी गल है एक एस पी के सामने गल कहनी। लेकिन चलो उन्होंने एप्रीशिएट किया डॉक्टर सिंह ने डी एस पी स्नेहा साहब उन्होंने मेरा नंबर भी लिया असी मीटिंग करांगे लेकिन उस तो बाद कुछ नहीं होया किधरे ना किधरे प्रशासन मैनू नहीं लगता कि वो उन्होंने कि ऐसी उपरों फोर्स है जी उन्होंने रोक रही है कि चीज़ उन्होंने फोर्स कर दी है जो दबाव हैगा कि जो। लेकिन फिर असी इस बार जरा कि असी हुण एक्शन लैण लगे हाँ तुम मैं हुण पूछ रहे हो मैं इसकी असी व्यूंत बना चुके हैं किसी का भरा भी हो सकता है किसी का बेटा भी हो सकता है ना मेरा भी हो सकता है चाहे मेरा हो चाहे तुहाडा आपां सारे कमर कस्सा कर लीए किसी का भी हो बख्शा नहीं जाएगा या तो वह सुधर जाए। मैं आप जी दे एक बाणी चैनल राही भी मैं सारिआं नूं कहिंदा आपां सारिआं नूं एक एक मौका देंगे जे कोई नशा छुड़वाना चाहता है सानू कहण दे विच कोई कोताही नहीं जो पैसा उन्हां कोलों नहीं लगता सी गुरद्वारा साहब की तरफों उन्हां दी हैल्प करांगे लेकिन ये छड़ना पेगा जे तो नशा छड़ गया तो आपां ये पैसे नहीं लवांगे होर हैल्प करांगे जे इसने नशा नहीं छड़िया असीं ये पैसे लेंगे क्योंकि संगत दे पैसे है बिल्कुल ठीक है ना जी। ये असीं बेड़ा चुक चुके हाँ हुण साडी असीं एस एस पी साहब नाल भी उन्होंने एक पब्लिक मीटिंग करवानी है ताकि प्रशासन असीं दस चुकीए कि असीं कमर कस्सा कर चुके हाँ रब ना करे कल नूं कोई बाहर दे अंसर आंदे ने जे पुलिस कोई एक्शन नहीं लैंदी ते जे उन्हां दा कोई नुकसान हुंदा या साडा कोई नुकसान हुंदा उहदी पुलिस प्रशासन जिम्मेदार होवेगी। असीं पहले पुलिस प्रशासन नाल कंटैक्ट करके उन्होंने कॉन्फिडेंस च लैके ये गल करके फिर अगे ये जिहड़ा मुहिम है जिवें तुसीं कहा वाकई बड़ी मतलब विचारनयोग है ये बड़ी इस टाइम बहुत बुरा हाल है। मैनूं तां इदां लगदा कि साडे डिगाणी कैंप दे वी 3-4 बच्चे होर जिन्हां दा नंबर लग चुका जाण वाले ने जी हाँ वह तकलीफ हुंदी है जो छोटे छोटे बिल्कुल हाँ जी वो थोड़ी जी हैगी है चुभन जी ते बिल्कुल जिदा वीर जी तुसी कहा कि हाँ बहुत जरूरी मुद्दा हैगा बहुत जरूरी गल है जिदे उत्ते क्योंकि जेकर हुण मैं जिदा सुरिंदर सिंह वीर जी होना दे बारे विच गल करके मैं कह रही हाँ कि डिगाना कैंप का जिहड़ा नौजवान हमेशा हर एक की मदद के लिए अगे आउंदा ते फिर इहो जिहे नौजवान की तो सानू अगे बहुत जरूरत है। यही नौजवान कहिंदे ने कि किसी भी कौम की रीढ़ की हड्डी हुंदे ने उन्हां दा नौजवान ते जेकर तुसी किसी भी कौम नूं थले डिगना चाहुंदे हो या कुछ भी करना चाहुंदे तो सब तो पहला जिहड़ा वार आ उहदे नौजवान ते कीता जांदा क्योंकि नौजवानां दे विच दे नाल ही कहिंदे ने जज्बा ते तजर्बा जिवें मैं पहला भी गल कीती है दोनों ही हुंदे ने तां बहुत वधिया तरीके दे नाल तुसी अपने विचार सांझे कीते ने और सोहणी सोच लैके चल रहे हो। जेकर नौजवानां नूं तुसी कहिंदे ने कि बंदा दसां दे विचों जेकर 5-7 नूं वी समझा पावे तां बंदा कहिंदा चलो मेरी जिंदगी सफल होगी मैं कुछ सोच के चलिया सी कुछ ली लैके चलिया सी ते ओह मेरा चलो सफल हो गया। बहुत बहुत धन्यवाद वीर जी तुहाडा गल करन दे लई जी। वाहिगुरू जी का खालसा वाहिगुरू जी की फतेह। सरदार कृपाल सिंह जी होणा ने भी बहुत सोहणे अपने विचार साडे नाल सांझे कीते ने ते सरदार सुरिंदर सिंह जी बंटी जिन्हां नूं हुण तुसीं सारे पहचान गए हो और उन्हां दा घर वी तुसीं जाण जो कि जेकर किसी नूं वी इत्थे मुसीबत की जरूरत हुंदी है ते भावें उन्हां दी आपदी जान चली जावे ओह तत्पर तैयार रहिंदे ने। पर नाल ही एक बहुत ही चिंताजनक विशा भी जिहड़ा असीं इत्थे डिस्कस कीता है कि जिहड़ा नौजवान ने नशे दे वल नूं जा रहे ने क्योंकि डिगाना कैंप दा नौजवान जेकर गल कीती जावे हमेशा ही सहायता दे लई अगे रहिंदा तत्पर तैयार रहिंदा बहुत बहादुर ने बहुत जज्बाती नौजवान ने इत्थों दे। तां मैं हथ जोड़ के बेनती करांगी तुहाडे वर्गे नौजवानां दी बहुत लोड़ है नशे दे विच पै के अपनी जिंदगी नूं बिल्कुल भी बर्बाद ना करो। जेकर कोई मुहिम चलाई जा रही है ਤਾਂ ਉਸ ਮੁਹਿੰਮ ਦੇ ਵਿੱਚ ਤੁਹਾਨੂੰ ਸਮਝਾਇਆ ਜਾਵੇ ਬਚਾਏ ਇਹਦੇ ਉਸ ਮੁਹਿੰਮ ਦਾ ਹਿੱਸਾ ਬਣੋ ਹੋਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ ਕਿਉਂਕਿ ਇੱਕ ਡਿਗਿਆਨਾ ਜੇਕਰ ਡਿਗਿਆਨਾ ਕੈਂਪ ਦੇ ਨੌਜਵਾਨਾਂ ਦੀ ਗੱਲ ਕੀਤੀ ਜਾਵੇ ਤਾਂ ਸੁਰਿੰਦਰ ਸਿੰਘ ਵੀਰ ਜੀ ਜਿਹੜੇ ਬੰਟੀ ਵੀਰ ਜੀ ਨੇ ਉਹ ਲਾਈਵ ਇਗਜ਼ਾਮਪਲ ਨੇ ਲਾਈਵ ਉਦਾਹਰਣ ਨੇ ਕਿ ਕਿਸੇ ਦੀ ਮੁਸੀਬਤ ਨੂੰ ਆਪਣੇ ਸਿਰ ਲਿਆ ਉਹਨਾਂ ਨੇ ਅਤੇ ਨਾਲ ਹੀ ਅਸੀਂ ਸਿਰਫ ਇਸ ਵਿਸ਼ੇ ਨੂੰ ਇਸ ਸਟੋਰੀ ਨੂੰ ਜਾਂ ਇਸ ਗੱਲਬਾਤ ਨੂੰ ਤੁਹਾਡੇ ਸਾਹਮਣੇ ਇਸ ਕਰਕੇ ਰੱਖਿਆ ਤਾਂ ਜੋ ਪਤਾ ਲੱਗੇ ਕਿ ਇਨਸਾਨੀਅਤ ਕਿਸ ਹੱਦ ਤੱਕ ਜਿਉਂਦੀ ਹੈ
अपनी जान की परवाह ना करना, किसी के लिए अपनी जान की बाजी ला देना, वो ये उदाहरण है। वह उदाहरण ही वह जज्बा ही उस सेवा ही तो रूबरू रखना मेरा एक साडा मकसद सिख बाणी चैनल की पूरी टीम का। पर हाँ, मैं हमेशा ही असी किसी भी पेशेंट नू या किसी जरूरतमंद नू तुहाडे रूबरू करते हुंदे हां, क्योंकि उन्हूं मदद की जरूरत है। इत्थे परिवार के वल्लों एक बेनती है कि रब परमात्मा वाहिगुरु परमात्मा का दिता तुहाडे सारयां दे आशीर्वाद दे नाल इस परिवार कोल बहुत कुछ है। इन्हां नू कोई फाइनैंशियली जरूरत नहीं है, बस अरदास की जरूरत है, तुहाडीआं दुआवां की जरूरत है कि जल्द तो जल्द सरदार सुरिंदर सिंह बंटी वीर जी ने जिहड़े बहुत जल्द तो जल्द तंदुरुस्त हो जाए तो परमात्मा वाहिगुरु इतों के नौजवानों को समत ते बुद्धि बख्शन जी। हुण वेला हो गया तुहाडे तों इजाजत लैण दा, मैनूं दे इजाजत। वाहिगुरू जी का खालसा, वाहिगुरू जी की फतेह। उड़ के बाहर गया, आवाज़ आई, मैं रोटी छड़ के बाहर गया तो अगे देखा मैं एक्सीडेंट हो गया था। कार वाले ने आके पानी दी टैंकी खड़ी सी, टैंकी दे पिछे मारी, मैं आके उन्हूं बाहर कढ़िया, सट सुट लग गई थी, सिर सुर फट गया था, उन्हूं बाहर कढ़ के साइड किया, बिठाया, मैं डैडी बुलाया सी उन्होंने जी, तो लास्ट थले में ऐसा सारे तो जो उपर पुलिस वाला सी उन्हूं सट्टा सुट्टा लगी सी। सट्टा मेरी दो जगह लत फ्रैक्चर है तो पैर की तली सारी कट हो गई है। कोई किसी को कोई वादा घाटा कोई चीज़ भी होगी, साढ़े मुंडे सारे दौड़ के पुज जाएंगे, मदद वास्ते पुजना। सानू मतलब असी घर जो शाम को जाते हैं सानू मैक्सीमम यही गल कही जाती है, तुम परिवार को टाइम नहीं देंगे। हूँ कई बार ऐसा होंगे, यही होगा कि दूजा हर धर्म का दूजा बंदा गलत होंगे, उदे विच कुछ अंसरी ताकतां हुंदियां ने, पोलिटिकली हुंदियां ने, जिहड़ियां मतलब आपस में लड़ाउणा चाहुंदियां ने, जिवें हिंदू वीर नूं मुसलमान वीरां नाल या हिंदू मुसल वीरां नूं सिखां नाल, है ना। मैं आप जी दे एक बाणी चैनल राही भी मैं सारयां नूं कहिंदा, आपां सारयां नूं इक इक मौका देंगे, जे कोई नशा छुड़वाना चाहुंदा है सानू कहण दे विच कोई कोताही नहीं, जे उह पैसा उहनां कोलों नहीं लगदा सी गुरद्वारा साहब दी तरफों उहनां दी हैल्प करांगे, लेकिन इह छड्डणा पवेगा।